ਹੈਲੋ ਫਰੈਂਡਸ, ਮੈਂ ਹਰਪਿੰਦਰ ਕੌਰ। ਤੁਸੀਂ ਦੇਖ ਰਹੇ ਹੋ ਇੰਗਲਿਸ਼ ਵਿਦ ਰੂਪ। ਅੱਜ ਮੈਂ ਤੁਹਾਡੇ ਨਾਲ ਸਪੀਕਿੰਗ ਦੀ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ, ਜਿਸ ਦੇ ਵਿੱਚ ਮੇਰੇ ਅੱਜ ਸਟੂਡੈਂਟ ਦਾ ਐਗਜ਼ਾਮ ਹੋਇਆ। ਉਸਨੂੰ ਜੋ ਟੌਪਿਕ ਆਇਆ ਪਾਰਟ 1 ਤੇ ਪਾਰਟ 2 ਐਂਡ ਪਾਰਟ 3 ਤੇ ਜੋ ਕੁਐਸਚਨਸ ਮੈਂ ਆਲਰੇਡੀ ਆਪਣੇ ਸਟੂਡੈਂਟਸ ਨੂੰ ਕਰਵਾਏ ਹੋਏ ਆ, ਈਵਨ ਕਿ ਉਹਨਾਂ ਦੀ ਰਿਵੀਜ਼ਨ ਚੱਲ ਰਹੀ ਸੀਗੀ ਇਹ ਕੁਐਸਚਨਸ ਤੇ। ਠੀਕ ਹੈ, ਇਹਨਾਂ ਤੇ ਮੈਂ ਜੋ ਕਿਉਂ ਕਾਰਡ ਟੌਪਿਕ ਆਇਆ ਮੈਂ ਵੀਡੀਓ ਵੀ ਅਪਲੋਡ ਕੀਤੀ ਹੋਈ ਹੈ ਪਹਿਲਾਂ। ਤੇ ਜੋ ਪਾਰਟ 1 ਦੇ ਕੁਐਸਚਨਸ ਆਏ ਨੇ ਉਹ ਮੈਂ ਤੁਹਾਡੇ ਨਾਲ ਸਟਾਰਟ ਕਰਦੇ ਹਾਂ। ਪਾਰਟ 1 ਉਹਨਾਂ ਨੂੰ ਪੁੱਛਿਆ ਕੀ ਗਿਆ, ਠੀਕ ਹੈ ਜੀ। ਸੋ ਪਾਰਟ 1 ਦੇ ਵਿੱਚ ਉਹਨਾਂ ਨੂੰ ਫਸਟ ਕੁਐਸਚਨ ਪੁੱਛਿਆ ਗਿਆ ਵਟ ਇਜ਼ ਯੂਰ ਫੁੱਲ ਨੇਮ, ਠੀਕ ਹੈ, ਹਾਊ ਮੇ ਆਈ ਕਾਲ ਯੂ, ਐਂਡ ਉਸ ਤੋਂ ਬਾਅਦ ਸੇ ਡੂ ਯੂ ਵਰਕ ਔਰ ਸਟੱਡੀ। ਤਿੰਨ ਕੁਐਸਚਨ ਹੀ ਇਹ ਪੁੱਛੇ ਗਏ ਨੇ। ਇਹ ਵੀ ਮੈਂ ਆਲਰੇਡੀ ਵੀਡੀਓਜ਼ ਪਾਈਆਂ ਹੋਈਆਂ ਨੇ, ਠੀਕ ਹੈ, ਫੁੱਲ ਸਪੀਕਿੰਗ ਦੀਆਂ। ਤੇ ਜੋ ਪਾਰਟ 1 ਉਹਨਾਂ ਨੂੰ ਪੁੱਛਿਆ ਗਿਆ ਸੀਗਾ ਉਹ ਸੀਗਾ ਟੈਕਸਟ ਮੈਸੇਜਿੰਗ। ਟੈਕਸਟ ਮੈਸੇਜਿੰਗ ਤੇ ਕੁਐਸਚਨਸ ਨੇ ਇਹ ਵੀ ਮੱਕੜ ਦੇ ਹੀ ਜੋ ਨਿਊ ਟੌਪਿਕ ਨੇ, ਠੀਕ ਹੈ, ਪਾਰਟ 1 ਦੇ ਉਹਨਾਂ ਦੇ ਵਿੱਚੋਂ ਹੀ ਇਹ ਟੌਪਿਕ ਨੇ। ਸੋ ਮੈਂ ਆਪਣੇ ਸਟੂਡੈਂਟਸ ਨੂੰ ਸਾਰੇ ਟੌਪਿਕ ਕਵਰ ਕਰਵਾਏ ਹੋਏ ਨੇ। ਫਸਟ ਕੁਐਸਚਨ ਸੇ ਡੂ ਯੂ ਲਾਈਕ ਟੈਕਸਟਿੰਗ, ਕੀ ਤੁਹਾਨੂੰ ਟੈਕਸਟਿੰਗ ਪਸੰਦ ਹੈ? ਯੈਸ, ਆਈ ਰੀਅਲੀ ਲਾਈਕ ਟੈਕਸਟਿੰਗ। ਆਈ ਹੈਵ ਬੀਨ ਟੈਕਸਟਿੰਗ ਸਿੰਸ ਆਈ ਵਾਜ਼ ਇਨ ਗ੍ਰੇਡ 9। ਆਈ ਫਾਈਂਡ ਇਟ ਮੋਰ ਕਨਵੀਨੀਅੰਟ ਐਂਡ ਫਨ ਦੈਨ ਮੇਕਿੰਗ ਫੋਨ ਕਾਲਸ। ਮੈਨੂੰ ਕਹਿੰਦੇ ਟੈਕਸਟਿੰਗ ਬਹੁਤ ਪਸੰਦ ਹੈ। ਜਦੋਂ ਮੈਂ 9th ਕਲਾਸ 'ਚ ਸੀ ਉਦੋਂ ਤੋਂ ਹੀ ਕਹਿੰਦੇ ਮੈਨੂੰ ਇਹ ਬਹੁਤ ਜ਼ਿਆਦਾ ਕੰਫਰਟੇਬਲ ਤੇ ਮੈਂ ਬਹੁਤ ਇੰਜੋਏ ਕਰਦੀ ਹਾਂ ਕਿਸ ਨਾਲੋਂ, ਫੋਨ ਕਾਲਸ ਨਾਲੋਂ। ਸੈਕਿੰਡ ਕੁਐਸਚਨ ਸੀਗਾ ਡੂ ਯੂ ਪ੍ਰੈਫਰ ਸੈਂਡਿੰਗ ਔਰ ਰਿਸੀਵਿੰਗ ਮੈਸੇजेस। ਕਹਿੰਦੇ ਤੁਸੀਂ ਕੀ ਪ੍ਰੈਫਰ ਕਰਦੇ ਹੋ, ਮੈਸੇਜ ਸੈਂਡ ਕਰਨਾ ਔਰ ਰਿਸੀਵ ਕਰਨਾ? ਆਈ ਪ੍ਰੈਫਰ ਬੋਥ sending as well as receiving messages. I am very fond of typing text and I feel happy when people reply back. So ਕਹਿੰਦੇ ਮੈਂ ਬਹੁਤ ਸ਼ੌਕੀਨ ਆ ਟਾਈਪ ਕਰਨ ਦੀ, ਹੈ ਨਾ, ਟੈਕਸਟ, ਐਂਡ ਆਈ ਫੀਲ ਹੈਪੀ ਵੈਨ ਪੀਪਲ ਰਿਪਲਾਈ ਬੈਕ। ਤੇ ਉਦੋਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਕ ਮੇਰੇ ਮੈਸੇਜ ਦਾ ਰਿਪਲਾਈ ਕਰਦੇ ਨੇ। ਥਰਡ ਕੁਐਸਚਨ ਹੈ ਹੈਵ ਯੂ ਐਵਰ ਰਿਸੀਵਡ ਅ ਕਨਫਿਊਜ਼ਿੰਗ ਟੈਕਸਟ ਮੈਸੇਜ। ਕਹਿੰਦੇ ਤੁਸੀਂ ਕਦੇ ਕੋਈ ਕਨਫਿਊਜ਼ਿੰਗ ਟੈਕਸਟ ਮੈਸੇਜ ਰਿਸੀਵ ਕੀਤਾ? ਯੈਸ, ਯੈਸਟਰਡੇ ਆਈ ਰਿਸੀਵਡ ਅ ਟੈਕਸਟ ਮੈਸੇਜ from an anonymous and probably some fraud person mentioning that I had won a lottery worth rupees 25 lakhs from KBC quiz show. Last time ਹੀ ਕਹਿੰਦੇ ਮੈਨੂੰ ਮੈਸੇਜ ਰਿਸੀਵ ਹੋਇਆ ਜਿਸ ਦੇ ਵਿੱਚ ਦੱਸਿਆ ਕਿ ਤੁਸੀਂ 25 ਲੱਖ ਰੁਪਇਆ ਜਿੱਤ ਚੁੱਕੇ ਹੋ ਕਿਸੇ ਕੰਟੈਸਟ ਦੇ ਵਿੱਚੋਂ, ਕੁਇਜ਼ ਸ਼ੋਅ ਦੇ ਵਿੱਚ। ਆਈ ਵਾਜ਼ ਪ੍ਰੈਟੀ ਕਨਫਿਊਜ਼ਡ। ਕਹਿੰਦੇ ਮੈਂ ਬਹੁਤ ਕਨਫਿਊਜ਼ਡ ਹੋਈ ਐਜ਼ ਆਈ ਡੂ ਨਾਟ ਈਵਨ ਵਾਚ ਦਾ ਸ਼ੋਅ, ਕਿਉਂਕਿ ਮੈਂ ਕਦੇ ਸ਼ੋਅ ਨਹੀਂ ਸੀ ਦੇਖਿਆ, ਐਂਡ ਨੀਦਰ ਡਿਡ ਆਈ ਟੇਕ ਪਾਰਟ ਇਨ ਐਨੀ ਆਫ ਇਟਸ ਕੰਟੈਸਟ ਏਵਰ। ਤੇ ਕਦੇ ਮੈਂ ਉਹ 'ਚ ਕਦੇ ਪਾਰਟ ਵੀ ਨਹੀਂ ਸੀ ਲਿਆ। ਸੋ ਇਹ ਕਨਫਿਊਜ਼ਿੰਗ ਮੈਸੇਜ ਮੈਨੂੰ ਲਾਸਟ ਟਾਈਮ ਰਿਸੀਵ ਹੋਇਆ। ਫੋਰਥ ਕੁਐਸਚਨ ਹੈ ਇਨ ਵਟ ਸਰਕਮਸਟਾਂਸਿਸ ਇਜ਼ ਮੇਕਿੰਗ ਅ ਫੋਨ ਕਾਲ ਬੈਟਰ ਦੈਨ ਸੈਂਡਿੰਗ ਟੈਕਸਟ ਮੈਸੇजेस। ਕਹਿੰਦੇ ਤੁਹਾਨੂੰ ਕੀ ਲੱਗਦਾ ਕਿ ਫੋਨ ਕਾਲ ਕਰਨਾ ਕਦੋਂ ਬੈਟਰ ਹੁੰਦਾ ਦੈਨ ਸੈਂਡਿੰਗ ਟੈਕਸਟ ਮੈਸੇजेस ਨਾਲੋਂ? ਸੋ ਕਹਿੰਦੇ ਇਟਸ ਬੈਟਰ ਟੂ ਮੇਕ ਅ ਫੋਨ ਕਾਲ ਇਨ ਐਨ ਐਮਰਜੈਂਸੀ ਸਿਚੁਏਸ਼ਨ ਵੈਨ ਵੀ ਹੈਵ ਟੂ ਇੰਸਟੈਂਟਲੀ ਕਨਵੇ ਸਮ ਇੰਪੋਰਟੈਂਟ ਮੈਸੇਜ। ਜਦੋਂ ਕਹਿੰਦੇ ਕੋਈ ਐਮਰਜੈਂਸੀ ਸਿਚੁਏਸ਼ਨ ਹੋਵੇ ਉਦੋਂ ਫੋਨ ਕਾਲ ਜ਼ਿਆਦਾ ਲਾਈਕ ਬੈਟਰ ਹੁੰਦੀ ਆ, ਉਦੋਂ ਫੋਨ ਕਾਲ ਜ਼ਿਆਦਾ ਬੈਟਰ ਹੁੰਦੀ ਆ। ਬਾਈ ਮੇਕਿੰਗ ਅ ਕਾਲ ਵੀ ਕੈਨ ਮੇਕ ਸ਼ੋਰ ਦੈਟ ਦ ਪਰਸਨ ਹੈਜ਼ ਗੌਟ ਦ ਮੈਸੇਜ ਰਾਈਟ ਅਵੇ ਬਿਕੋਜ਼ ਸਮਟਾਈਮਸ ਪੀਪਲ ਮੇ ਬੀ ਬਿਜ਼ੀ ਔਰ ਮੇ ਬੀ ਅਨਅਵੇਲੇਬਲ ਐਂਡ ਮੇ ਨਾਟ ਰੀਡ ਟੈਕਸਟ ਮੈਸੇजेस ਇੰਸਟੈਂਟਲੀ। ਕਹਿੰਦੇ ਕਈ ਵਾਰ ਹੁੰਦਾ ਪਰਸਨ ਬਹੁਤ ਜ਼ਿਆਦਾ ਬਿਜ਼ੀ ਹੁੰਦਾ, ਉਹ ਮੈਸੇਜ ਰੀਡ ਨਹੀਂ ਕਰ ਪਾਉਂਦਾ। ਸੋ ਫੋਨ ਕਾਲ ਇੱਦਾਂ ਦੇ ਟਾਈਮ 'ਚ ਵੀ ਬੈਟਰ ਹੁੰਦੀ ਆ। ਸਮਟਾਈਮਸ the receiver may not be educated enough to read and understand the text message. ਕਈ ਵਾਰ ਕਹਿੰਦੇ ਜਿਹਨੂੰ ਆਪਾਂ ਮੈਸੇਜ ਸੈਂਡ ਕੀਤਾ ਉਹ ਇੰਨਾ ਐਜੂਕੇਟਡ ਨਹੀਂ ਹੁੰਦਾ ਕਿ ਉਹ ਮੈਸੇਜ ਰੀਡ ਕਰ ਸਕੇ। Also non-verbal cues that are lost in texting, so it's better to call people in many circumstances where clarity is needed. So ਕਈ circumstances ਹੁੰਦੀਆਂ ਨੇ, situations ਹੁੰਦੀਆਂ ਜਿੱਥੇ clarity ਦੀ ਜ਼ਰੂਰਤ ਹੋਵੇ। ਸੋ ਉਹਨਾਂ ਸਿਚੁਏਸ਼ਨਸ ਦੇ ਵਿੱਚ ਫੋਨ ਕਾਲ ਜ਼ਿਆਦਾ ਬੈਟਰ ਰਹਿੰਦੀ ਹੈ। ਠੀਕ ਆ ਫਰੈਂਡਸ, ਇਹ ਸੀਗਾ ਉਹਨਾਂ ਨੂੰ ਪਾਰਟ 1 ਕੁਐਸਚਨ ਆਇਆ ਜੋ ਕਿ ਮੈਂ ਉਹਨਾਂ ਨੂੰ ਆਲਰੇਡੀ ਕਰਵਾਇਆ ਹੋਇਆ। ਸੋ ਉਹਨਾਂ ਨੂੰ ਕੋਈ ਡਿਫੀਕਲਟ ਨਹੀਂ ਲੱਗੀ ਸਪੀਕਿੰਗ, ਠੀਕ ਹੈ ਜੀ। ਇਸ ਤੋਂ ਬਾਅਦ ਜੋ ਪਾਰਟ 2 ਦਾ ਕਿਊ ਕਾਰਡ ਟੌਪਿਕ ਆਇਆ ਸੀਗਾ ਉਹ ਸੀਗਾ ਜੀ ਡਿਸਕ੍ਰਾਈਬ ਅ ਕੰਟਰੀ ਵੇਅਰ ਯੂ ਵੁੱਡ ਲਾਈਕ ਟੂ ਵਰਕ ਫॉर ਅ ਸ਼ਾਰਟ ਟਾਈਮ। ਠੀਕ ਹੈ, ਕਹਿੰਦੇ ਕੋਈ ਕੰਟਰੀ ਡਿਸਕ੍ਰਾਈਬ ਕਰੋ ਜਿੱਥੇ ਤੁਸੀਂ ਸ਼ਾਰਟ ਟਾਈਮ ਲਈ ਕੰਮ ਕਰਨਾ ਚਾਹੁੰਦੇ ਹੋ। ਠੀਕ ਹੈ, ਇਸ ਦੇ ਰਿਲੇਟਡ ਮੈਂ ਵੀਡੀਓ ਅਪਲੋਡ ਕੀਤੀ ਹੋਈ ਹੈ, ਤੁਸੀਂ ਉੱਪਰ ਦਿੱਤੇ ਆਈ ਬਟਨ 'ਤੇ ਕਲਿੱਕ ਕਰਕੇ ਵੀਡੀਓ ਦੇਖ ਸਕਦੇ ਹੋ। ਠੀਕ ਹੈ ਫਰੈਂਡਸ, ਇਹ ਮੈਂ ਆਲਰੇਡੀ ਅਪਲੋਡ ਕਰ ਚੁੱਕੀ ਹਾਂ। ਤਾਂ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਕਿਉਂਕਿ ਕੁਝ ਸਟੂਡੈਂਟਸ ਦਾ ਹੁਣ ਐਗਜ਼ਾਮ ਹੋਣ ਵਾਲਾ ਹੋਊਗਾ ਅਤੇ ਕੁਝ ਨੇ ਅੱਗੇ ਦੇਣਾ ਹੈ। ਸੋ ਮੈਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਇਹੀ ਸਲਾਹ ਦੇਣਾ ਚਾਹੁੰਦੀ ਹਾਂ ਤੁਸੀਂ ਇਹ ਸਾਰੇ ਟੌਪਿਕਸ ਪ੍ਰਿਪੇਅਰ ਕਰ ਲਓ। ਠੀਕ ਹੈ ਫਰੈਂਡਸ, ਇਹ ਸੀ ਮੇਰੀ ਅੱਜ ਦੀ ਕਲਾਸ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਕਲਾਸ ਬਹੁਤ ਵਧੀਆ ਲੱਗੂਗੀ ਅਤੇ ਇੰਟਰਸਟਿੰਗ ਲੱਗੂਗੀ ਅਤੇ ਤੁਹਾਡੇ ਲਈ ਬਹੁਤ ਹੈਲਪਫੁਲ ਵੀ ਹੋਊਗੀ। ਓਕੇ ਫਰੈਂਡਸ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਟੇਕ ਕੇਅਰ।